हाँ जी, सत श्री अकाल, सलाम वालेकुम ते नमस्ते। मैं थोड़ा अपना मलकीत सिंह नेटा, अज मैं लैके आया फ्यूचर वर्ब। तुसी किस तरह बोल सकते हो, किस तरह बना सकते हो। इटली विच रहिंदे होए जो आपां किसी आने वाले कल की गल करनी है, उसनों फुतूरो कहिंदे ने, फ्यूचर। तो फ्यूचर वर्ब वास्ते एक दो रूल है जो मैं थोड़े नाल सांझा करांगा। वीडियो शुरू करन तो पहले मैं दस देना चाहना, साडे लाइसेंस दी लगातार लाइव क्लासां सवेरे दोपहर ते शाम नूं चल रही है। दिते हुए नंबर तुसी कॉल करके वधेरी जानकारी ले सकते हो। सो इटली विच तकरीबन तीन कोन्यूगेशन, यानी कि तीन टाइम होंगे ने, तीन किस्म की वर्बा होंदिया ने, जिन्हों रेगुलारी कहते हैं। आरे ना खत्म होने वाली, एरे ना खत्म होने वाली, ते ईरे नाल खत्म होने वाली। आपां शुरू करते हैं पहले आरे वाली, जिदा पर ला रे, पर ला रे बोलना। ईओ मैं बोलांगा, इो परलेरो एरो लगना है। वर्ब नू डिवाइड करन लई पास्ट विच आतो लग्या सीगा, प्रेजेंट विच ओ लग्या सीगा, ते फ्यूचर विच एरो लगना है उस वर्ब दे नाल जिंदे बारे आपां गल करन जा रहे हां। हुण मैं कल नू तुहाडे नाल गल करांगा, इह थोड़ा कहांगा इो परलो दुमानी, परलो अज आ, कल नू पारले रो दुमानी, मैं कल नू दोबारा बोलांगा। सो जो चीज कल आएगी उन्दे लई एरो इस्तेमाल किया जाता है। ईओ पारले रो वर्ब दा पहला हिस्सा लैके आरे कट देना है, पहला हिस्सा लै लेना है, उसके मगर फिर एरो लगाओ अगर वह फ्यूचर आ। ईओ पारले रो, तू पारले राई, लूई लै पारले रा, नोई पारले रेमो, वोई परले रेते, लोरो परले रानो। हुण मैं हौली हौली करके एक एक करके नाल इंदे मतलब समझाना। इयो मैं परले रो, मैं बोलांगा, इयो मंजरो मैं खावांगा, इयो पोरतेरो मैं लेके जावांगा। सो जो चीज आएगी करांगा खावांगा, उनके लिए एरो यूज किया जाता उस वर्ब के पिछले हिस्से से आरे कट के। तू पर ले रहा है, तू बोलेगा, लुई ले पर ले रहा, ओहो बोलेंगे, ओहो बोलेगा, जे कुड़ी है बोलेगी, मुंडा है बोलेगा। नोई पर ले रे मो, असी बोलांगे, नोई पर ले रे मो, वो ई पर ले रे ते, तुसी बोलोगे, लोरो पर ले रानो, ओहो बोलेंगे। जिन्हिया वर्बा ने वर्बा आरे नाल खत्म होने वाला जेडे वर्ब आ फ्यूचर बनाने लिए अपन आरे कट देना है, तो उनके पिछे एरो एराई एरा एरेमो एरेते एरानो लगा देना। बाकी अगली वर्ब कोई भी हो सकती है आरे नाल खत्म होने वाली। सैकेंड इस दा कोन्यूगेशन है एरे नाल। एरे मतलब जेडी वर्ब खत्म होंदी आ जिन्हें लास्ट विच एरे लगता है, जिदा मैं गल करता वेन दे रे मतलब होंदा वेचना, वेन दे रे वेचना। तुसी लास्ट वाला एरे कट के पिछे उन्दे लगा दो एरो, ईओ वेन दे रो, तू वेन दे रा आई, तू वेचेगा, लूई वेन दे रा, ओहो वेचेगा या ओहो वेचेगी, नोई वेन दे रे मो, असी वेचांगे, वोई वेंदेरेते, तुसी वेचोगे, लोरो वेंदेरानो, ओहो वेचनगे। सो पहला कोन्यूगेशन ते दूसरा कोन्यूगेशन, मतलब आरे नाल खत्म होने वाली वर्ब्स ते एरे नाल खत्म होने वाली वर्ब्स दा जो फ्यूचर पार्ट टाइम है वो दोनों दा तकरीबन सेम है, क्योंकि उन्दे भी ईओ दे नाल एरो ते इधर भी ईओ दे नाल एरो लगता है। सो आरे ਅਤੇ ਏਰੇ ਦਾ ਜੋ ਫਿਊਚਰ ਟਾਈਮ ਹੈ ਦੋਨਾਂ ਦਾ ਸੇਮ ਹੈ, ਤੁਹਾਨੂੰ ਬਸ ਅਗਲੀ ਵਰਬ ਆਣੀ ਚਾਹੀਦੀ ਆ ਉਹਦਾ ਅਗਲਾ ਹਿੱਸਾ ਕੱਟ ਕੇ, ਜਿੱਦਾਂ ਪਾਰਲ ਕੱਟਿਆ ਹੈ, ਜਿੱਦਾਂ ਵੇਂਦਰ ਦਾ ਵਿੰਦ ਕੱਟਿਆ ਹੈ, ਉਹਦੇ ਮਗਰ ਤੁਸੀਂ ਵੇਂਦਰੋ ਪਰਲੇ ਰੋ, ਵੇਂਦਰਾਏ ਪਰਲੇ ਰਾਏ, ਵੇਂਦਰਾ ਪਰਲੇ ਰਾ, ਵੇਂਦਰੇਮੋ ਪਰਲੇ ਰੇਮੋ, ਵੇਂਦਰੇ ਤੇ ਪਰਲੇ ਰੇ ਤੇ, ਵੇਂਦਰਾਨੋ ਤੇ ਪਰਲੇ ਰਾਨੋ। फ्यूचर जो हम थोड़े कोई इटालियन बंदा गल कर रहा है वो थानू एराई एराई करके गल कर रहा है, तो फटाफट ये बत्ती जगनी चाहिए माइंड में। हाँ
ਇਹ ਗੱਲ ਕਰ ਰਿਹਾ ਆਉਣ ਵਾਲੇ ਕਿਸੇ ਚੀਜ਼ ਦੀ ਜੋ ਹਸਤਰ ਘਟਨਾ ਵਾਪਰਨੀ ਆ ਜੋ ਹਜੇ ਤੱਕ ਹੋਣਾ ਆ। ਕਦੇ ਸੁਣਿਆ ਨਹੀਂ ਹੈਗਾ ਕਸੂਰ ਵਾਲੇ ਕਹਿੰਦੇ ਨੇ ਕੁਆਂਦੋ ਅੰਦਰਾ ਆਈ ਅਲਵਰਾਰੇ ਪੌਰਤਾ ਚੀ ਕੁਇਸਤੋ, ਜਦੋਂ ਕੰਮ ਤੇ ਜਾਏਗਾ ਆਹ ਲੈ ਕੇ ਜਾਏਗਾ। ਕੁਆਂਦੋ ਮੰਜਰਾਈ ਪਰੈਂਦੀ ਪੂਰੇ ਕੁਇਸਤੋ, ਜਦੋਂ ਤੁਸੀਂ ਕੁਛ ਖਾਣਾ ਖਾਓਗੇ ਆਹ ਦਵਾਈ ਨਾਲ ਲੈ ਲਈ। ਮੈਂ ਕੁਝ ਐਗਜ਼ੈਂਪਲਾਂ ਦੇ ਰਿਹਾ, ਜਦੋਂ ਸਾਨੂੰ ਕੋਈ ਏਰੋ ਏਰਾਈ ਏਰਾ ਨਾਲ ਬੋਲੇਗਾ ਫਟਾਫਟ ਸਾਡੇ ਦਿਮਾਗ ਦੀ ਬੱਤੀ ਜਗਣੀ ਚਾਹੀਦੀ ਵੀ ਇਹ ਫਿਊਚਰ ਵਰਬ ਦੀ ਗੱਲ ਕਰ ਰਿਹਾ। ਬੋਲੀ ਸਿੱਖਣਾ ਹੋਰ ਕਿਹਨੂੰ ਕਹਿੰਦੇ ਨੇ, ਬੋਲੀ ਸਿੱਖਣ ਦਾ ਮਤਲਬ ਹੁੰਦਾ ਤੁਹਾਨੂੰ ਪ੍ਰੈਜੈਂਟ ਫਿਊਚਰ ਅਤੇ ਪਾਸਟ ਟਾਈਮ ਦਾ ਪਤਾ ਹੋਣਾ, ਮੈਂ ਖਾ ਲਿਆ ਜਾਂ ਮੈਂ ਖਾਵਾਂਗਾ ਜਾਂ ਮੈਂ ਖਾ ਰਿਹਾ ਵਾਂ। ਤੀਸਰਾ ਹਿੱਸਾ ਮੇਰੇ ਕੋਲ ਬਚਦਾ ਹੈ, ਤੀਸਰਾ ਕੋਨਯੂਗਲ ਸੀ ਉਹਨੇ ਈਰੇ ਨਾਲ, ਜਿੱਦਾਂ ਕਿ ਦੁਰਮੀਰੇ। ਦੁਰਮੀਰੇ ਇੱਕ ਐਸੀ ਵਰਬ ਹੈ ਜਿਹੜੀ ਈਰੇ ਨਾਲ ਖਤਮ ਹੁੰਦੀ ਆ, ਲੇਕਿਨ ਦੁਰਮੀਰੇ ਦਾ ਪਹਿਲੀਆਂ ਦੋਨਾਂ ਨਾਲ ਜਿਹੜਾ ਪਾਸਟ ਫਿਊਚਰ ਹੈ ਉਹ ਅਲੱਗ ਤਰੀਕੇ ਨਾਲ ਖਤਮ ਹੁੰਦਾ ਹੈ। ਜਿੰਨੀਆਂ ਵਰਬਾਂ ਈਰੇ ਨਾਲ ਖਤਮ ਹੋਣਗੀਆਂ ਉਹਨਾਂ ਦਾ ਫਿਊਚਰ ਈਰੋ ਈਰਾਈ ਈਰਾ ਈਰੇਮੋ ਈਰੇਤੇ ਈਰਾਨੋ ਹੋਏਗਾ, ਮਤਲਬ ਪਹਿਲੀਆਂ ਦੋਨਾਂ ਨਾਲੋਂ ਅਲੱਗ ਹੋਏਗਾ। ਪਹਿਲੀਆਂ ਦੋਨਾਂ ਦਾ ਸੀਗਾ ਈ ਈ ਈ ਈ ਇਨ ਦਾ ਆਈ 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 ਨਾਲ। ਚਲੋ ਮੈਂ ਕੁਝ ਐਗਜ਼ੈਂਪਲਾਂ ਦੇਣਾ ਤੁਹਾਨੂੰ, ਈਓ ਦੁਰਮੀਰੋ ਮੈਂ ਸੋਵਾਂਗਾ, ਤੂੰ ਦੁਰਮੀਰਾਈ ਤੂੰ ਸੋਵੇਂਗਾ, ਤੂੰ ਦੁਰਮੀਰਾਈ ਤੂੰ ਸੋਵੇਂਗਾ, ਲੂਈ ਦੁਰਮੀਰਾ ਉਹ ਸੋਵੇਗਾ, ਨੋਈ ਦੁਰਮੀਰੇਮੋ ਦੁਰਮੀਰੇਮੋ ਅਸੀਂ ਸੋਵਾਂਗੇ, ਵੋਈ ਦੁਰਮੀਰੇ ਤੇ ਤੁਸੀਂ ਸੋਵੋਗੇ, ਲੋਰੋ ਦੁਰਮੀਰਾ ਨੂੰ ਉਹ ਸੋਣਗੇ। ਸੋ ਕਹਿਣ ਦਾ ਮਤਲਬ ਹੁੰਦਾ ਕਿ ਪਹਿਲੇ ਦੋ ਜਿਹੜੇ ਟਾਈਮ ਨੇ ਵਰਬ ਦੇ ਆਰੇ ਤੇ ਏਰੇ ਵਾਲੇ ਉਹ ਸੇਮ ਨੇ, ਜਿਹੜੀ ਈਰੇ ਨਾਲ ਖਤਮ ਹੁੰਦੀ ਉਹਨਾਂ ਪਿੱਛੇ ਈਰੋ ਈਰਾ ਜਾਂ ਆਈ ਨਾਲ ਲਾਸਟ ਵਾਲਾ ਪਾਰਟ ਖਤਮ ਹੁੰਦਾ ਆ। ਹੁਣ ਆਪਾਂ ਗੱਲ ਕਰਦੇ ਹਾਂ ਕੁਝ ਐਸੀਆਂ ਵਰਬਾਂ ਜਿਹੜੀਆਂ ਖਤਮ ਹੁੰਦੀਆਂ ਨੇ ਸੀ ਦੇ ਨਾਲ ਜਾਂ ਜੀ ਦੇ ਨਾਲ, ਜਿੱਦਾਂ ਕਿ ਧਿਆਨ, ਜਿੱਦਾਂ ਕਿ ਜੋ ਕਾਰੇ ਜੋ ਕਾਰੇ ਜਾਂ ਪਾਗਾਰੇ, ਇਹ ਦੋਨੋਂ ਜਦੋਂ ਖਤਮ ਹੋਣਗੀਆਂ ਤੇ ਇਹਨਾਂ ਦੇ ਲਾਸਟ ਵਿੱਚ ਮੇਰੇ ਕੋਲ ਬਚਦੀ ਹੈ ਸੀ ਤੇ ਜੀ। ਮੈਂ ਦੁਬਾਰਾ ਸਮਝਾਉਂਦਾ, ਆਪਣਾ ਇੱਕ ਰੂਲ ਆ ਕਿ ਆਰੇ ਕੱਟ ਦੇਣਾ ਆ ਤੇ ਏਰੇ ਕੱਟ ਦੇਣਾ ਤੇ ਈਰੇ ਕੱਟ ਦੇਣਾ ਆ, ਲੇਕਿਨ ਜਿਹੜੀ ਵਰਬ ਆਪਣੀ ਸੀ ਦੇ ਨਾਲ ਖਤਮ ਹੋ ਰਹੀ ਆ ਜਾਂ ਆਪਣੀ ਖਤਮ ਹੋ ਰਹੀ ਆ ਜੀ ਦੇ ਨਾਲ, ਜਿੱਦਾਂ ਪਗਾਰੇ ਜਾਂ ਜੋਕਾਰੇ, ਜੋਕਾਰੇ ਹੁੰਦਾ ਖੇਡਣਾ, ਜਾਂ ਮੰਜਾਰੇ ਲਗਾ ਲਓ, ਕੁਛ ਵੀ ਲਾ ਲਓ, ਜਿਹੜੀ ਵਰਬ ਜੀ ਨਾਲ ਖਤਮ ਹੁੰਦੀ ਆ ਜਾਂ ਸੀ ਨਾਲ ਖਤਮ ਹੁੰਦੀ ਆ, ਜਦ ਆਪਾਂ ਉਹਦੇ ਪਿੱਛੇ ਏਰੋ ਲਗਾਵਾਂਗੇ ਈਓ ਜੋਕੇਰੋ, ਅਗਰ ਆਪਾਂ ਬਿਨਾਂ ਐਚ ਲਗਾਏ ਏਰੋ ਲਗਾ ਦੇਵਾਂਗੇ ਉਹ ਬਣ ਜਾਏਗਾ ਈਓ ਜੋਚੇਰੋ। ਸੋ ਮੈਂ ਇਸ ਤੋਂ ਪਹਿਲੇ ਇੱਕ ਵੀਡੀਓ ਬਣਾਈ ਹੋਈ ਆ ਕਿ ਸੀ ਨੂੰ ਐਚ ਨਾਲ ਕਦੋਂ ਜੋੜਿਆ ਜਾਂਦਾ ਜਦੋਂ ਆਪਾਂ ਉਹਦੀ ਆਵਾਜ਼ ਕੈਦ ਹੀ ਲੈਣੀ ਆ। ਸੋ ਧਿਆਨ ਨਾਲ, ਜਿੰਨੀਆਂ ਵਰਬਾਂ ਕਾਰੇ ਤੇ ਗਾਰੇ ਦੇ ਨਾਲ ਖਤਮ ਹੁੰਦੀਆਂ ਨੇ, ਜਦੋਂ ਆਪਾਂ ਆਰੇ ਤੇ ਏਰੇ ਹਿੱਸਾ ਪਿਛਲਾ ਕੱਢ ਦਿੰਦੇ ਹਾਂ ਆਪਣੇ ਕੋਲ ਇਕੱਲਾ ਸੀ ਬਚਦਾ ਆ। ਰੂਲ ਦੇ ਮੁਤਾਬਿਕ ਮੈਨੂੰ ਏਰੋ ਏ ਰਾਈ ਏ ਰਾ ਏ ਰੇਮੋ ਏ ਰੇਤੇ ਤੇ ਏ ਰਾਨੋ ਲਗਾਉਣਾ ਪੈਣਾ ਹੈ ਨਾ, ਇਹੀ ਰੂਲ ਆ ਫਿਊਚਰ ਵਰਬ ਦਾ। ਲੇਕਿਨ ਰੂਲ ਉਦੋਂ ਭੰਗ ਹੋ ਜਾਂਦਾ ਹੈ, ਰੂਲ ਉਦੋਂ ਟੁੱਟ ਜਾਂਦਾ ਹੈ ਜਦੋਂ ਉਹਦੇ ਵਿੱਚ ਐਚ ਲੱਗ ਜੇ ਜਾਂ ਐਚ ਨਾ ਲੱਗੇ। ਜੇ ਆਪਾਂ ਐਚ ਨਹੀਂ ਲਗਾਉਂਦੇ ਇਹ ਬਣ ਜਾਣਾ ਸੀ ਜੋ ਚੇਰੋ, ਤੇ ਲੇਕਿਨ ਮੈਂ ਤੇ ਜੋ ਕੇ ਰੋ ਬਣਾਉਣਾ ਆ, ਪਾਜੇਰੋ ਮੈਂ ਤਾਂ ਪਾਗੇਰੋ ਬਣਾਉਣਾ ਆ। ਸੋ ਇਸ ਕਰਕੇ ਗੱਲ ਖਿਆਲ ਰੱਖਿਓ, ਜੀ ਤੇ ਸੀ ਦੇ ਨਾਲ ਫਿਊਚਰ ਵਰਬ ਵਿੱਚ ਐਚ ਲਗਾਉਣਾ ਕੰਪਲਸਰੀ ਹੈ, ਐਚ ਲਗਾਉਣਾ ਜ਼ਰੂਰੀ ਆ। ਜਿਵੇਂ ਈਓ ਜੋਕੇਰੋ ਸੀ ਐਚ, ਤੂੰ ਜੋਕੇਰਾਈ ਤੂੰ ਖੇਡੇਗਾ, ਲੂਈ ਜੋਕੇਰਾ ਉਹ ਖੇਡੇਗਾ, ਨੋਈ ਜੋਕੇਰੇਮੋ ਅਸੀਂ ਖੇਡਾਂਗੇ, ਵੋਈ ਜੋਕੇਰੇ ਤੇ ਤੁਸੀਂ ਖੇਡੋਗੇ, ਲੋਰੋ ਜੋਕੇਰਾ ਨੂੰ ਉਹ ਖੇਡਣਗੇ। ਸੋ ਐਚ ਲਗਾਉਣ ਨਾਲ ਆਪਾਂ ਨੂੰ ਆਵਾਜ਼ ਕਹਿ ਦੀ ਆਈ, ਜਿਵੇਂ ਕਿ ਜੋਕਾਰੇ ਈਓ ਜੋਕੋ ਈਓ ਜੋਕੇਰੋ,
तू जो की तू जो के रहा आई। सो अगर आप सी नहीं लगाते या एच नहीं लगाते वो सारा सेंटेंस खराब हो जाना सी, आवाज किसी होर चीज की आई जानी सी। हम किसी ने तुम्हें कहा भी तुम अज का ये लेख लिखो भी मैं कल खेडांगा, तुसी मेरी पहली जी 5-6 मिनट वाली वीडियो याद रखी होनी, तुसी कहना ओके आरे कट दो फटाफट एरो एराई ते एरा लगा दो। जदों तुसी जोक दे मूरे जोक ते एरो लगाना है वह बन गया जोचेरो। सो इस करके मैं ये गल तुहानू नाल जरूर दस रहा कि सी नाल खत्म होने वाली वर्ब या जी नाल खत्म होने वाली वर्ब दे नाल आपां एच लगाना जरूरी है। हुण आपां दूजी साइड देखदे हां पगारे। पगारे मतलब हुंदा पे करना, कैश पागा करना, मैं पागा कर रहा वा इो पागो इो पागो। जे मैं कल तेनू पैसे दवांगा जो मैं समान लिता है इो पागेरो, वो पागेरो बनाने लिए मैं जी दे नाल एच लगाना जरूरी है, नहीं तो बन जाएगा पाजेरो, क्योंकि जी ते ई, जी ते ई बिना एच तू जे की आवाज देते हैं पाजेरो। तू पागेराई एच लगाना जरूरी है, तू पागेराई। लूई पागेरा, नोई पागेरेमो, वोई पागेरे ते लोरो पागेरा। मतलब की आ जो तुसी आरे ते गारे वाली वर्ब नो फ्यूचर विच बदलना है ते सी तू बाद डायरेक्ट एरो एराई ते एरा नहीं लगाना, उन्दे विच एच लगाना जरूरी है अगर तुसी कै ते गै की आवाज करना चाहते हो। हुण आपां गल करदे आं कई ऐसी वर्ब की जिन्हां दे लास्ट विच जी लगता है ते ओ जिद्दां मंजारे, मंजारे वर्ब का मैं थोड़ा निक्का जिहा एग्जाम्पल देना चाहना, उस तो बाद आपां वीडियो दे लास्ट विच एक दो एग्जाम्पल दिखांगे। मंजारे, मंजारे वर्ब का की आ एम ए एन जी आई ए आर ए मंजारे। जदों आपां इसका आरे कट देने ध्यान रूल दे मुताबिक तुसी इसका आरे कट देना है ते अपने को की बचिया मांजी, क्योंकि अस्तर भी अपने को आई रह गया है, हजे तक भी अपने को आई सेव हैगा या। सो अगर बाई चांस मैं रूल दे मुताबिक एरो लगावा ओ की बन जाएगा मांजी एरो, तू मांजी एराई। सो इस करके जिन्नियां वर्बां ई आर ए नाल खत्म होंदियां जिवें मंजारे उन्हां दा आई भी तुसी कट देना, मूहरे सिर्फ मंज लेना एम ए एन जी मंज लेना है। मैं समझ सकदा अपने लिए औखा आ लेकिन यह रूल ने, यह बेसिक रूल ने आपां नूं सीखने पैणे। तुसीं पहले 5-6 मिनट की वीडियो च मेरे को सीखा है कि एरो एराई ते एरा लगाना है, तुक्का नहीं मारना। रूल नंबर 2 च सीखा है कि एच क्यों लगाना है जे आपां कै दी ते गै दी आवाज कढ़नी आ, इयो जोको इयो जोकेरो इयो पागो इयो पागेरो। रूल नंबर 3 ते लास्ट विच जिन्नियां वर्बां जी आर ए नाल खत्म होंदियां ने उन्हां दा आई आपां कट देना है ते पिछे की लगाना है फ्यूचर वर्ब विच। मैं मंजारे दी फ्यूचर दी गल कर लिया, पास्ट ते प्रेजेंट दी नहीं गल कर लिया, एक ग्रामर आ। क्योंकि जे तुसी आई नहीं कटते मन जी रखते हो तो वह मन जी रो बन गया, वह मन जी राय बन गया, लेकिन आप बनाना है आई कट के मंजेरो, इो मंजेरो मैं खावगा, तू मंजेराई तू खाएगा, लूई मंजेरा ओह खाएगा, नोई मंजेरेमो असी खावगे, वोई मंजेरे ते तुसी खाओगे, लोरो मंजेरा नो ओह खानगे। तो कहने का मतलब होंगे कि मंजारे दे विच आई कट देना तो पिछे एरो एराई एरा लगा देना। कुछ वर्बा ऐसिया ने जिन्हों का जी वर्ब इरेगुलरी बुलाई जाती है, इरेगुलरी मतलब होंगे जड़िया कि जिन्हों ए आरे एरे ते ईरे वाला कानून लागू नहीं होंगे। इटली विच बहुत सारिया ऐसी वर्बा ने जिड़िया इरेगुलरी ने, इरेगुलरी मतलब एसरे, एसरे मतलब होना। हुण मैं अज हाँ इो सोनो, जे मैं कल होवांगा इो सारो इो सारो, तू सारा आई
lui sarà, noi saremo, voi sarete, loro saranno. So, appon gal karde ha verbo essere di. Verbo essere, verbo irregolare. Irregolare da matlab hunda hai, jinna de naal, are, ere, ate, ire wala rule apply nahi hunda. Matlab. इटली विच अगर तुसी वीडियो दा पहला पार्ट देखिया मैं थानू दस्या है पार्लेरो वेंडेरो या दोरमीरो लेकिन इटली विच कुछ ऐसिया वर्बा ने इटालियन लैंग्वेज विच जिन्हां नूं इररेगुलरी किया जांदा जिन्हां दा पहले रूल नाल कोई दूर दूर तक नाता नहीं हैगा जिवें कि वर्बो एसेरे एसेरे मतलब हुंदा होना इयो सोनो मैं अज हां इयो सोनो आ रोमा मैं रोमा हां लेकिन जे मैं कलू होवांगा उंदे लई कहांगे इयो सारो तू सराई तू होवेगा लुई ते लई सरा ओहो होवेगा नोई सरेमो असी होवांगे वोई सरे ते तुसी होवोगे लोरो सरानू ओहो होवांगे इस दे नाल ही मैं कुछ होर एग्जांपलां तुहानू दसना चाहना ਜਿਹੜੀਆਂ ਜਿੱਦਾਂ ਫਾਰੇ ਤੇ ਦਾਰੇ ਆ ਫਾਰੇ ਮਤਲਬ ਕਰਨਾ ਦਾਰੇ ਮਤਲਬ ਦੇਣਾ ਇਹਨਾਂ ਦੇ ਖਤਮ ਹੋਣ ਤੇ ਲੱਗੇਗਾ ਇਓ ਫਾਰੋ ਮੈਂ ਕਰਾਂਗਾ ਤੂੰ ਫਰਾਈ ਤੂੰ ਕਰੇਗਾ ਲੂਈ ਲੈ ਫਰਾ ਉਹ ਕਰੇਗਾ ਨੋਈ ਫਰੇਮੋ ਅਸੀਂ ਕਰਾਂਗੇ ਵੋਈ ਫਰੇ ਤੇ ਤੁਸੀਂ ਕਰੋਗੇ ਲੋਰੋ ਫਰਾਨੋ ਉਹ ਕਰਨਗੇ ਸੇਮ ਦਾਰੇ ਦਾਰੇ ਦਾ ਮਤਲਬ ਹੁੰਦਾ ਦੇਣਾ ਹੁਣ ਮੈਂ ਜੇ ਫਿਊਚਰ ਵਿੱਚ ਤੁਹਾਨੂੰ ਦਵਾਂਗਾ ਤੇ ਉਹਦੇ ਲਈ ਮੈਂ ਯੂਜ ਕਰਾਂਗਾ ਈਓ ਦਾਰੋ ਮੈਂ ਦਵਾਂਗਾ ਤੂੰ ਦਰਾਈ ਤੂੰ ਦਵੇਂਗਾ ਲੂਈ ਤੇ ਲੈ ਦਰਾ ਉਹ ਜਾਂ ਕੁੜੀ ਦੇਣਗੇ ਨੋਈ ਦਰੇਮੋ ਅਸੀਂ ਦਵਾਂਗੇ ਵੋਈ ਦਾਰੇ ਤੇ ਤੁਸੀਂ ਦਵੋਗੇ ਲੋਰੋ ਦਾਰਾਨੋ ਉਹ ਦੇਣਗੇ ਸੋ ਦਾਰੇ ਤੇ ਫਾਰੇ ਵਰਬ ਦੇ ਨਾਲ ਪਹਿਲੇ ਵਾਲਾ ਰੂਲ ਅਪਲਾਈ ਨਹੀਂ ਕਰਨਾ ਆਪਾਂ ਏਰੇ ਆਰੇ ਤੇ ਈਰੇ ਵਾਲਾ ਹੁਣ ਆਪਾਂ ਕੁਝ ਐਸੀਆਂ ਵਰਬਾਂ ਨੇ ਜਿੱਦਾਂ ਜਿਨ੍ਹਾਂ ਨੂੰ ਕਿਹਾ ਜਾਂਦਾ ਆ ਸੈਂਪਰੇ ਇਰੈਗੂਲਰੀ ਇਹਨਾਂ ਨਾਲ ਰੂਲ ਅਪਲਾਈ ਨਹੀਂ ਹੁੰਦਾ ਆਰੇ ਏਰੇ ਤੇ ਈਰੇ ਵਾਲਾ ਜਿਵੇਂ ਅਵੇਰੇ ਜੋ ਮੇਰੇ ਕੋਲ ਹੈ ਅੰਦਾਰੇ ਜਾਣਾ ਸਪੇਰੇ ਜਾਣਨਾ ਪੋਤੇਰੇ ਕਰਨਾ ਕਰ ਸਕਣਾ ਦੋਵੇਰੇ ਜੋ ਜ਼ਰੂਰੀ ਹੈ ਵੀ ਵੇਰੇ ਰਹਿਣਾ ਕਦੇਰੇ ਡਿੱਗਣਾ ਇਹ ਕੁਝ ਐਸੀਆਂ ਵਰਬਾਂ ਨੇ ਜਿਨ੍ਹਾਂ ਨਾਲ ਆਰੇ ਏਰੇ ਅਤੇ ਈਰੇ ਵਾਲਾ ਰੂਲ ਅਪਲਾਈ ਨਹੀਂ ਹੁੰਦਾ ਕਿਉਂਕਿ ਇਹਨਾਂ ਵਰਬਾਂ ਨੂੰ ਕਿਹਾ ਜਾਂਦਾ ਆ ਜਿਨ੍ਹਾਂ ਦਾ ਇਰੈਗੂਲਰੇ ਪਾਰਟ ਹੈ ਯਾਨੀ ਕਿ ਜੋ ਇਟਲੀ ਦੇ ਵਿੱਚ ਜਿਨ੍ਹਾਂ ਨਾਲ ਆਰੇ ਏਰੇ ਏਰੇ ਵਾਲਾ ਰੂਲ ਅਪਲਾਈ ਨਹੀਂ ਹੁੰਦਾ ਸੋ ਆਪਾਂ ਸਾਰਿਆਂ ਨਾਲ ਪਹਿਲਾਂ ਵਰਬ ਸ਼ੁਰੂ ਕਰਦੇ ਹਾਂ ਅਵੇਰੇ ਅਵੇਰੇ ਮਤਲਬ ਜੋ ਮੇਰੇ ਕੋਲ ਹੈ ਈਓ ਹੋ ਲੇਕਿਨ ਜੋ ਮੇਰੇ ਕੋਲ ਹੋਵੇਗਾ ਈਓ ਅਵਰੋ ਤੂੰ ਅਵਰਾਈ ਲੂਈ ਤੇ ਲੈ ਅਵਰਾ ਨੋਈ ਅਵਰੇਮੋ ਵੋਈ ਅਵਰੇ ਤੇ ਲੋਰੋ ਅਵਰਾਨੋ ਉਸ ਤੋਂ ਬਾਅਦ ਅੰਦਾਰੇ ਈਓ ਅੰਦਰੋ ਤੂੰ ਅੰਦਰਾਈ ਲੂਈ ਤੇ ਲੈ ਅੰਦਰਾ ਨੋਈ ਅੰਦਰੇਮੋ ਵੋਈ ਅੰਦਰੇ ਤੇ ਲੋਰੋ ਅੰਦਰਾਨੋ ਸਪੇਰੇ ਇਓ ਸਪਰੋ ਤੂੰ ਸਪਰਾਈ ਤੂੰ ਓਕੇ ਸਪੇਰੇ ਦਾ ਮਤਲਬ ਹੁੰਦਾ ਹੈ ਜਾਣਨਾ ਜਿੱਦਾਂ ਮੈਂ ਕਹਾਂਗਾ ਇਓ ਸੋ ਮੈਨੂੰ ਪਤਾ ਹੈ ਮੈਨੂੰ ਪਤਾ ਹੋਵੇਗਾ ਇਓ ਸਪਰੋ ਤੈਨੂੰ ਪਤਾ ਹੋਵੇਗਾ ਤੂੰ ਸਪਰਾਈ ਉਸਨੂੰ ਪਤਾ ਹੋਵੇਗਾ ਲੂਈ ਸਪਰਾ ਨੋਈ ਸਪਰੇਮੋ ਸਾਨੂੰ ਪਤਾ ਹੋਵੇਗਾ ਵੋਈ ਸਪਰੇ ਤੇ ਤੁਹਾਨੂੰ ਪਤਾ ਹੋਵੇਗਾ ਲੋਰੋ ਸਪਰਾਨੋ ਉਹਨਾਂ ਨੂੰ ਪਤਾ ਹੋਵੇਗਾ ਪੋਤੇਰੇ ਜੋ ਮੈਂ ਕਰ ਸਕਦਾ ਹਾਂ ਇਓ ਪੋਸੋ ਤੂੰ ਪੋਈ ਲੇਕਿਨ ਜੋ ਮੈਂ ਕਰ ਸਕਾਂਗਾ ਇਓ ਪੋਤਰੋ ਤੂੰ ਪੋਤਰਾਈ ਲੂਈ ਲੈ ਪੋਤਰਾ ਨੋਈ ਪੋਤਰੇਮੋ ਵੋਈ ਪੋਤਰੇ ਤੇ ਲੋਰੋ ਪੋਤਰਾਨੋ ਦੋਵੇਰੇ ਜੋ ਮੇਰੇ ਲਈ ਲਾਜ਼ਮੀ ਹੈ ਜ਼ਰੂਰੀ ਹੈ ਇਓ ਦੇਵੋ ਮੈਂ ਜ਼ਰੂਰੀ ਹੈ ਮੇਰੇ ਲਈ ਲੇਕਿਨ ਮੇਰੇ ਲਈ ਜ਼ਰੂਰੀ ਹੋਵੇਗਾ ਇਓ ਦੋਵਰੋ
tu dovrai, lui dovrà, noi dovremo, sade lì giururi hovega, voi dovrete, tu hade lì giururi hovega, loro dovranno. So future verb vecchio, e o verba ne jinnà nala pa, are, ere, ire vala kanun lagu nahi karna, kyunki inna da alag ek time hai. Vivere, vivere matlab rehna, jidda main Italy reh rehya, io vivo in Italia. लेकिन मैं इंडिया रहांगा इयो विवेरो तू विवेराई लुई विवरा सो पहला आया इयो विवरो विवरो तू विवराई तू रहेगा लुई विवरा ओहो रहेगा नोई विवरेमो असी रहांगे वोई विवरेते ਤੁਸੀਂ ਰਹੋਗੇ ਲੋਰੋ ਵਿਵਰਾਨੋ ਉਹ ਰਹਿਣਗੇ ਸੋ ਫਿਊਚਰ ਵਰਬ ਥੋੜੀ ਜਿਹੀ ਪਾਰਟੀਕੂਲਰ ਹੈ ਥੋੜੀ ਖਾਸ ਹੈ ਇਹਨਾਂ ਸਾਰੀਆਂ ਵਰਬਾਂ ਦੀ ਲਾਸਟ ਵਿੱਚ ਆਪਣੇ ਕੋਲ ਬਚਦਾ ਹੈ ਕਦੇਰੇ ਕਦੇਰੇ ਮਤਲਬ ਡਿੱਗਣਾ ਗਿਰਨਾ ਈਓ ਕਦਰੋ ਕਦਰੋ ਮੈਂ ਡਿੱਗਾਂਗਾ ਤੂੰ ਕਦਰਾਈ ਤੂੰ ਡਿੱਗੇਗਾ ਲੂਈ ਕਦਰਾ ਉਹ ਡਿੱਗੇਗਾ ਨੋਈ ਕਦਰੇਮੋ ਅਸੀਂ ਡਿੱਗਾਂਗੇ ਵੋਈ ਕਦਰੇ ਤੇ ਤੁਸੀਂ ਡਿੱਗੋਗੇ ਲੋਰੋ ਕਦਰਾਨੋ ਉਹ ਡਿੱਗਣਗੇ ਲੇਕਿਨ ਕੁਝ ਐਸੀਆਂ ਵਰਬਾਂ ਨੇ ਜਿਨ੍ਹਾਂ ਦੇ ਫਿਊਚਰ ਵਿੱਚ ਡਬਲ ਲੱਗਦਾ ਹੈ ਜਿੱਦਾਂ ਕਿ ਪੀਣਾ ਬੇਰੇ ਜਿੱਦਾਂ ਕਿ ਚਾਹਣਾ ਵੋਲੇਰੇ ਜਿੱਦਾਂ ਕਿ ਵਨੀਰੇ ਆਉਣਾ ਜਿੱਦਾਂ ਕਿ ਰਿਮਾਨੇਰੇ ਰਹਿਣਾ ਜਿੱਦਾਂ ਕਿ ਤਰਾਦੂਰੇ ਟਰਾਂਸਲੇਟ ਕਰਨੀ ਜਿੱਦਾਂ ਕਿ ਭੌਰੇ ਦੇਣਾ ਇਹ ਲਾਸਟ ਹਿੱਸਾ ਹੈ ਫਿਊਚਰ ਵਰਬ ਦਾ ਫਿਰ ਆਪਣਾ ਤਕਰੀਬਨ ਸਾਰਾ ਖਤਮ ਹੋ ਗਿਆ ਹੈ ਮੈਨੂੰ ਪਤਾ ਹੈ ਤੁਹਾਡੇ ਲਈ ਮੁਸ਼ਕਿਲ ਹੈ ਕਿਉਂਕਿ ਆਪਾਂ ਕਦੀ ਇਹਨਾਂ ਗੱਲਾਂ ਬਾਰੇ ਸੋਚਿਆ ਹੀ ਨਹੀਂ ਹੈਗਾ ਵੀ ਇੰਨੀਆਂ ਡੂੰਘੀਆਂ ਗੱਲਾਂ ਵੀ ਫਿਊਚਰ ਵਰਬ 'ਚ ਹੋ ਸਕਦੀਆਂ ਨੇ ਸੋ ਇਟਲੀ ਵਿੱਚ ਇਹ ਉਹ ਵਰਬਾਂ ਨੇ ਜਿਨ੍ਹਾਂ ਦਾ ਫਿਊਚਰ ਡਬਲ ਆਰ ਦੇ ਨਾਲ ਖਤਮ ਹੁੰਦਾ ਹੈ ਮੈਂ ਸਾਰਿਆਂ ਨਾਲ ਪਹਿਲਾਂ ਸ਼ੁਰੂ ਕਰਦਾ ਵੈਰਬੋ ਬੇਰੇ ਬਾਰੇ ਬੇਰੇ ਮਤਲਬ ਪੀਣਾ ਈਓ ਬੇਵੋ ਮੈਂ ਪੀ ਰਿਹਾ ਵਾਂ लेकिन मैं पीवांगा इयो बेरो बेरो ध्यान बेरे मतलब पीना मैं पीवांगा इयो बेरो तू बेराई लुई बेरा नोई बेरेमु वोई बेरे ते लोरो बेरानो सो इन्दे विच आर डबल हो जाना है इयो बेवेरो नहीं कहना इयो बेरो तू बेवेराई नहीं कहना तू बेराई लुई बेवेरा नहीं कहना लुई बेरा सो ए मैं खास तौर पर लास्ट विच तुहाडे लई तां रखियां ने कि सारियां लई 95% लई कानून लागू हुंदा आरे ईरे ते एरे वाला लेकिन कुछ ऐसियां वर्बां ने जिहड़ियां आपां नूं दिमाग च याद रखणियां पैणे वी इहनां लई ओह नहीं इहनां लई सानूं कुछ होर कहना पैणा आ अगली वर्बा वोलेरे चाहणा मैं पिज़्ज़ा खाना चाहना वा इयो वोल्यो मंजारला पिज़्ज़ा लेकिन मैं खाना चाहांगा इयो वोरो इयो वोरो मैं चाहांगा तू वोराई तू चाहेगा नोई वोरेमो असी चाहवांगे वोई वेरे ते तुसी चाहोगे लोरो वोरानो ओहो चाहणगे ठीक है फ्यूचर विच रा डबल आर लगना वेनीरे आना मैं आ रहा वा इयो वेंगो लेकिन मैं आवांगा इयो वेरो तू वेराई लुई ते लेई वेरा नोई वेरेमो वोई वेरे ते तुसी आवोगे लोरो वेरानो ओहो आणगे सो ध्यान नाल ਜਦੋਂ ਆਪਾਂ ਇਹਦਾ ਫਿਊਚਰ ਦੇਖਣਾ ਹੈ ਵਨੀਰੇ ਦਾ ਉਹ ਵੇਰੋ ਵੇਰਾਈ ਵੇਰਾ ਵੇਰੇਮੋ ਵੇਰੇਤੇ ਵੇਰਾਨੋ ਨਾਲ ਬੋਲਿਆ ਜਾਂਦਾ ਆ ਫਿਰ ਆਪਣੇ ਕੋਲ ਵਰਬ ਹੈ ਰਿਮਾਨੇਰੇ ਰਿਮਾਨੇਰੇ ਮਤਲਬ ਹੁੰਦਾ ਰਹਿਣਾ ਮੈਂ ਰਹਿ ਰਿਹਾ ਇਹੋ ਰਿਮਾਂਗੋ ਕੁਈ ਮੈਂ ਇੱਥੇ ਰੁਕਾਂਗਾ ਮੈਂ ਇੱਥੇ ਰੁਕਾਂਗਾ ਕੱਲ ਵਾਸਤੇ ਇਹੋ ਰਿਮਾਰੋ ਰੀ ਮਾਰੋ ਤੂੰ ਰਿਮਰਾਈ ਲੂਈ ਰਿਮਰਾ ਨੋਈ ਰਿਮਰੇਮੋ
ਵੋਈ ਰਿਮਰੇ ਤੇ ਲੋਰੋ ਰਿਮਰਾਨੋ ਉਹ ਰਹਿਣਗੇ। ਤਰਾਦੂਰੇ ਹੁੰਦਾ ਟਰਾਂਸਲੇਟ ਕਰਨੀ, ਇਹਦੀ ਪ੍ਰੈਜੈਂਟ ਵਰਬ ਹੈ ਈਓ ਤਰਾਦੂਕੋ, ਲੇਕਿਨ ਮੈਂ ਤੈਨੂੰ ਟਰਾਂਸਲੇਟ ਕਰਾਂਗਾ ਈਓ ਤਰਾਦੂਰੋ, ਤਰਾਦੂਰੋ ਡਬਲ ਆਰ ਲੱਗੇਗਾ, ਤੂੰ ਤਰਾਦੂਰਾਈ ਤੂੰ ਟਰਾਂਸਲੇਟ ਕਰੇਗਾ, ਲੂਈ ਤੇ ਲਈ ਤਰਾਦੂਰਾ ਉਹ ਟਰਾਂਸਲੇਟ ਕਰੇਗਾ, ਨੋਈ ਤਰਾਦੂਰੇਮੋ ਤਰਾਦੂਰੇਮੋ ਉਹ ਟਰਾਂਸਲੇਟ ਕਰਨਗੇ, ਵੋਈ ਤਰਾਦੂਰੇ ਤੇ ਤੁਸੀਂ ਟਰਾਂਸਲੇਟ ਕਰੋਗੇ, ਲੋਰੋ ਤਰਾਦੂਰਾਨੋ ਉਹ ਟਰਾਂਸਲੇਟ ਕਰਨਗੇ। ਪੋਰੇ ਪੋਰੇ ਮਤਲਬ ਕਿਸੇ ਚੀਜ਼ ਉੱਪਰ ਦੇਣਾ, ਜਿੱਦਾਂ ਹੁਣ ਮੈਂ ਕਹਿਣ ਲੱਗਾ ਧਿਆਨ ਦੇਣਾ, ਪੋਰੇ ਮਤਲਬ ਹੁੰਦਾ ਦੇਣਾ, ਮੈਂ ਦਵਾਂਗਾ ਪੋਰੋ ਤੂੰ ਦਵੇਂਗਾ ਪੋਰਾਈ, ਲੂਈ ਪੋਰਾ ਉਹ ਦਏਗਾ, ਨੋਈ ਪੋਰੇਮੋ ਅਸੀਂ ਦਵਾਂਗੇ, ਵੋਈ ਪੋਰੇ ਤੇ ਤੁਸੀਂ ਦਵੋਗੇ, ਲੋਰੋ ਪੋਤਰਾ ਪੋਰਾ ਨੂੰ ਸੋਰੀ ਪੋਰਾ ਨੂੰ ਉਹ ਦੇਣਗੇ ਉੱਥੇ। ਹੁਣ ਜਿੱਦਾਂ ਕਈ ਵਾਰੀ ਆਪਾਂ ਗੱਲ ਕਰਦੇ ਹਾਂ ਫਿਊਚਰ ਦੀ, ਸੋ ਇਹਨਾਂ ਵਰਬਾਂ ਦਾ ਪਲੀਜ਼ ਖਿਆਲ ਜ਼ਰੂਰ ਰੱਖਿਓ ਕਿ ਅਸੀਂ ਜਦੋਂ ਨੋਰਮਲ ਵਰਬ ਦੀ ਗੱਲ ਕਰਨੀ ਹੈ ਆਰੇ ਏਰੇ ਤੇ ਈਰੇ ਨਾਲ, ਉਹਨਾਂ ਨਾਲ ਖਤਮ ਕਿੱਦਾਂ ਹੋਏਗੀ। ਜਿਹਨਾਂ ਵਰਬਾਂ ਦਾ ਜੋ ਕਾਰੇ ਸੀ ਨਾ ਖਤਮ ਹੁੰਦਾ, ਭਗਾਰੇ ਜੀ ਨਾ ਖਤਮ ਹੁੰਦਾ, ਉਹਨਾਂ ਵਿੱਚ ਐਚ ਲਗਾਉਣਾ ਕਿਉਂ ਜ਼ਰੂਰੀ ਹੈ। ਅਤੇ ਲਾਸਟ ਵਿੱਚ ਆਪਣੇ ਕੋਲ ਬਚਦੀਆਂ ਨੇ ਕੁਛ ਐਸੀਆਂ ਵਰਬਾਂ ਜਿਹਨਾਂ ਨਾਲ ਪਹਿਲਾ ਰੂਲ ਜਾਂ ਦੂਜਾ ਰੂਲ ਅਪਲਾਈ ਨਹੀਂ ਹੁੰਦਾ, ਇਹਨਾਂ ਨੂੰ ਵੈਰਬੋ ਇਰੈਗੂਲਰੀ ਕਿਹਾ ਜਾਂਦਾ ਹੈਗਾ ਉੱਥੇ। ਸੋ ਉਮੀਦ ਕਰਦਾ ਅੱਜ ਦੀ ਇਸ ਵੀਡੀਓ ਨੂੰ ਤੁਹਾਨੂੰ ਕਾਫ਼ੀ ਕੁਝ ਇਹਦੇ 'ਚ ਸਿੱਖਣ ਨੂੰ ਮਿਲਿਆ ਹੋਏਗਾ। ਇਹ ਗਰਾਮਰ ਆ, ਇਹ ਤੁਹਾਨੂੰ ਗੱਲ ਸਮਝਣੀ ਪੈਣੀ ਆ ਅਤੇ ਮੰਨਣੀ ਪੈਣੀ ਹੈ ਕਿ ਜਿਹੜੀ ਗਰਾਮਰ ਹੁੰਦੀ ਆ ਇਹ ਸਿੱਖਣ ਲੱਗਿਆਂ ਆਪਾਂ ਨੂੰ ਮੁਸ਼ਕਲ ਜ਼ਰੂਰ ਆਉਂਦੀ ਆ, ਲੇਕਿਨ ਜਦੋਂ ਆਪਾਂ ਨੂੰ ਇਹਦੀਆਂ ਬੇਸਿਕ ਗੱਲਾਂ ਸਮਝ ਆਉਣ ਲੱਗ ਜਾਣਗੀਆਂ ਤਾਂ ਸਾਨੂੰ ਬੋਲਣ ਵਿੱਚ ਮਜ਼ਾ ਆਏਗਾ, ਅਗਲੇ ਨੂੰ ਸਮਝਣ ਵਿੱਚ ਮਜ਼ਾ ਆਉਂਦਾ ਆ। ਆਪਾਂ ਡਾਇਰੈਕਟ ਨਹੀਂ ਬੋਲਣਾ ਮੈਂ ਖਾਵਾਂਗਾ ਇਹੋ ਮਾਂਜੋ ਦੁਮਾਨੀ, ਨੋ ਇਹੋ ਮਾਂਜੇ ਰੋ ਦੁਮਾਨੀ, ਮੈਂ ਕੱਲ੍ਹ ਨੂੰ ਬੋਲਾਂਗਾ ਇਹੋ ਪਰਲੇ ਰੋ ਦੁਮਾਨੀ, ਤਾਂ ਕਿ ਪਤਾ ਲੱਗੇ ਵੀ ਮੈਂ ਆਉਣ ਵਾਲੇ ਕੱਲ੍ਹ ਦਾ ਜ਼ਿਕਰ ਕਰ ਰਿਹਾ ਉੱਥੇ। ਸੋ ਅੱਜ ਦੀ ਵੀਡੀਓ ਮੈਂ ਇੱਥੇ ਖਤਮ ਕਰਦਾ, ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਵੈਲਕਮ ਅਤੇ ਨਮਸਤੇ।